ਹੋ ਰੱਬਾ what's good ਹੋ ਵਿਸ਼ ਮੰਗਾ ਮੈਂ ਰੱਬਾ ਤੈਥੋਂ ਕਰਕੇ ਥੋੜੀ ਦਲੇਰੀ ਹੋ ਰਿਚ ਹੋਣ ਨੂੰ ਅੱਜ ਕੱਲ ਵਾਲੀ ਰੂਹ ਜੀ ਕਰਦੀ ਮੇਰੀ ਹੋਏ ਬਸ ਸੂਟ ਹੋਣੇ ਅਰਮਾਨੀ ਦੇ 20-25 ਵਰਸਾਚੇ ਜੀ ਆ ਐਲਵੀ ਗੁੱਚੀ ਵਾਲੇ ਕੱਪੜੇ ਘਰੇ ਫੜਾਇਣ ਆਪੇ ਜੀ ਆ ਐਲਵੀ ਗੁੱਚੀ ਵਾਲੇ ਕੱਪੜੇ ਘਰੇ ਫੜਾਇਣ ਆਪੇ ਜੀ ਉਹ ਬਿੱਲ ਗੇਟ ਨਾ ਟਰੰਪ ਵੀ ਮਿੱਤਰਾਂ ਦੇ ਕੋਲੇ ਆਉਂਦਾ ਜਾਂਦਾ ਹੋਵੇ ਬੀਮਰ ਬੈਂਜ਼ਾ ਵੈਂਟਲੀ ਦੇ ਨਾਲ ਭਰਿਆ ਵਿਆ ਵਰਾਂਡਾ ਹੋਵੇ ਬੀਮਰ ਬੈਂਜ਼ਾ ਵੈਂਟਲੀ ਦੇ ਨਾਲ ਭਰਿਆ ਵਿਆ ਵਰਾਂਡਾ